ਪੋਰਸ਼ਨ ਸਾਈਜ਼, ਸਮਾਰਟ ਅਦਲਾ-ਬਦਲੀ, ਸਨੈਕ ਸੁਝਾਅ ਅਤੇ ਭੋਜਨ ਦੇ ਪੋਰਸ਼ਨ, ਹੌਲੇ ਸਿਹਤਮੰਦ ਭੋਜਨ ਖਾਣ ਅਤੇ ਗਰਭ ਅਵਸਥਾ ਦੀ ਸ਼ੂਗਰ ਦੀ ਵੀਡੀਓ 3 ਦੇਖਣ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੌਰਾਨ ਅਸੀਂ ਪੋਰਸ਼ਨ ਸਾਈਜ਼, ਸਮਾਰਟ ਅਦਲਾ-ਬਦਲੀ, ਸਨੈਕ ਸੁਝਾਅ, ਖਾਣੇ ਦੇ ਪੈਟਰਨ ਅਤੇ ਗਰਭ ਅਵਸਥਾ ਦੌਰਾਨ ਸ਼ਾਮਲ ਕਰਨ ਜਾਂ ਪਰਹੇਜ਼ ਕਰਨ ਵਾਲੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ। ਪੋਰਸ਼ਨ ਸਾਈਜ਼ ਅਤੇ ਵੱਧ ਭੋਜਨ ਖਾਣ ਤੋਂ ਪਰਹੇਜ਼। ਗਰਭ ਅਵਸਥਾ ਦੀ ਸ਼ੂਗਰ ਲਈ ਚੰਗੀ ਤਰ੍ਹਾਂ ਖਾਣ ਦਾ ਮਤਲਬ ਹੈ ਕਾਰਬੋਹਾਈਡਰੇਟ ਵਾਲੇ ਭੋਜਨ ਦੀ ਸਹੀ ਕਿਸਮ ਅਤੇ ਪੋਰਸ਼ਨ ਸਾਈਜ਼ ਦੀ ਚੋਣ ਕਰਨਾ। ਇਸ ਸਲਾਈਡ ਤੁਹਾਡਾ ਪੋਰਸ਼ਨ ਸਾਈਜ਼ ਕਿੰਨਾ ਵੱਡਾ ਹੋਣਾ ਚਾਹੀਦਾ ਹੈ ਦਾ ਹੈ ਇੱਕ ਵਧੀਆ ਦ੍ਰਿਸ਼ ਪ੍ਰਦਰਸ਼ਨ ਕਰਦੀ ਹੈ। ਭੋਜਨ ਦੇ ਸਮੇਂ ਕਾਰਬੋਹਾਈਡਰੇਟ ਦੀ ਇੱਕ ਵੱਡੀ ਮਾਤਰਾ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਵਿੱਚ ਇੱਕ ਤੇਜ਼ ਪ੍ਰਦਰਸ਼ਨ ਦਿੰਦੀ ਹੈ। ਭੋਜਨ ਦੇ ਸਮੇਂ ਕਾਰਬੋਹਾਈਡਰੇਟ ਦੀ ਇੱਕ ਵੱਡੀ ਮਾਤਰਾ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਵਿੱਚ ਇੱਕ ਤੇਜ਼ ਵਾਧੇ ਦਾ ਕਾਰਨ ਬਣੇਗੀ। ਇਹ ਫੋਟੋਗ੍ਰਾਫ ਤੁਹਾਡੇ ਹੱਥ ਦੀ ਵਰਤੋਂ ਕਰਕੇ ਤੁਹਾਡੇ ਪੋਰਸ਼ਨ ਦਾ ਸਾਈਜ਼ ਦਾ ਅਨੁਮਾਨ ਲਗਾਉਣ ਦਾ ਇੱਕ ਸਪਸ਼ਟ ਅਤੇ ਆਸਾਨ ਤਰੀਕਾ ਦਰਸਾਉਂਦਾ ਹੈ। ਪੂਰੇ ਦਿਨ ਆਪਣੇ ਭੋਜਨ ਦੀ ਮਾਤਰਾ ਨੂੰ ਜਿੰਨਾ ਸੰਭਵ ਹੋ ਸਕਦਾ ਹੈ ਫੈਲਾ ਕੇ ਇੱਕ ਸਮੇਂ ਵਿੱਚ ਬਹੁਤ ਵੱਧ ਭੋਜਨ ਤੋਂ ਬਚਣ ਦਾ ਟੀਚਾ ਰੱਖੋ। ਜੇ ਤੁਹਾਨੂੰ ਖਾਸ ਤੌਰ 'ਤੇ ਭੁੱਖ ਲੱਗੀ ਹੈ, ਆਪਣੀ ਪਲੇਟ ਨੂੰ ਸਬਜ਼ੀਆਂ ਨਾਲ ਭਰਨਾ ਅਤੇ ਗੈਰ ਚਰਬੀ ਪੇਟ ਪ੍ਰੋਟੀਨ ਸਰੋਤ ਦੇ ਇੱਕ ਵੱਡਾ ਹਿੱਸਾ ਖਾਣਾ ਤੁਹਾਡੇ ਪੇਟ ਅਤੇ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਸਥਿਰ ਰੱਖਣ ਵਿੱਚ ਸਹਾਇਤਾ ਕਰੇਗਾ। ਪੋਰਸ਼ਨ ਸਾਈਜ਼ ਪੋਰਸ਼ਨ ਗਾਈਡ। ਇਹ ਕੁਝ ਉਦਾਹਰਣਾਂ ਹਨ ਕਿ ਜੋ ਭੋਜਨ ਖਾਂਦੇ ਹੋ ਉਸ ਦਾ ਅਸਲ ਪੋਰਸ਼ਨ ਸਾਈਜ਼ ਕੀ ਹੋ ਸਕਦਾ ਹੈ। ਕਿਰਪਾ ਕਰਕੇ ਵਧੇਰੇ ਵਿਸਤਾਰ ਲਈ ਇਸ ਸਲਾਈਡ ਨੂੰ ਪੜ੍ਹਨ ਲਈ ਪੌਜ਼ ਬਟਨ ਦਬਾਓ। ਸਮਾਰਟ ਅਦਲਾ-ਬਦਲੀ ਅਤੇ ਕਾਰਬੋਹਾਈਡਰੇਟ ਦੇ ਬਗੈਰ ਨਾਸ਼ਤੇ। ਆਪਣੇ ਭੋਜਨ ਦੇ ਵਿਚਕਾਰ ਖਾਣਾ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਟੀਚੇ ਦੇ ਉੱਤੇ ਲੈ ਜਾ ਸਕਦਾ ਹੈ। ਆਪਣੇ ਭੋਜਨ ਦੇ ਵਿਚਕਾਰ ਨਾਸ਼ਤੇ ਨੂੰ ਕੁੱਲ 10 ਗ੍ਰਾਮ ਕਾਰਬੋਹਾਈਡਰੇਟ ਤੱਕ ਸੀਮਿਤ ਕਰਨ ਦੀ ਕੋਸ਼ਿਸ਼ ਕਰੋ ਅਤੇ ਪੌਸ਼ਟਿਕ ਤੱਤਾਂ ਨਾਲ ਭਰਪੂਰ ਖੁਰਾਕ ਨੂੰ ਯਕੀਨੀ ਬਣਾਉਣ ਲਈ ਵਧੇਰੇ ਸਿਹਤਮੰਦ ਵਿਕਲਪ ਚੁਣਨ ਦੀ ਕੋਸ਼ਿਸ਼ ਕਰੋ। ਇਹ ਸਲਾਈਡ ਕਾਰਬੋਹਾਈਡਰੇਟ ਰਹਿਤ ਨਾਸ਼ਤੇ, ਸਨੈਕ ਸੁਝਾਵਾਂ ਅਤੇ ਨਾਸ਼ਤੇ ਦੋਵਾਂ ਦੇ ਉਦਾਹਰਣ ਦਿੰਦੀ ਹੈ ਜਿਨ੍ਹਾਂ ਵਿੱਚ ਲਗਭਗ 10 ਗ੍ਰਾਮ ਕਾਰਬੋਹਾਈਡਰੇਟ ਹੁੰਦੇ ਹਨ। ਇਹਨਾਂ ਨਾਸ਼ਤਿਆਂ ਦਾ ਜੇ ਕੋਈ ਹੋਵੇ ਖੂਨ ਵਿੱਚ ਗਲੂਕੋਜ਼ ਦੇ ਪੱਧਰਾਂ 'ਤੇ ਘੱਟੋ ਘੱਟ ਪ੍ਰਭਾਵ ਪਵੇਗਾ। ਖੂਨ ਵਿੱਚ ਗਲੂਕੋਜ਼ ਵਿੱਚ ਤੇਜ਼ੀ ਨਾਲ ਵਧਣ ਤੋਂ ਬਚਣ ਲਈ ਤੁਹਾਨੂੰ ਕ੍ਰਿਸਪਸ, ਬਿਸਕੁਟ, ਕੇਕ ਵਰਗੇ ਭੋਜਨ ਨੂੰ ਜ਼ਿਕਰ ਕੀਤੇ ਗਏ ਕੁਝ ਸਿਹਤਮੰਦ ਅਤੇ ਘੱਟ ਕਾਰਬੋਹਾਈਡਰੇਟ ਵਾਲੇ ਨਾਸ਼ਤਿਆਂ ਨਾਲ ਬਦਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਤੁਸੀਂ ਵਰਤਮਾਨ ਵਿੱਚ ਵੱਧ ਕਾਰਬੋਹਾਈਡਰੇਟ ਵਾਲੇ ਮਿੱਠੇ ਸਨੈਕਸ ਖਾਂਦੇ ਹੋ ਤਾਂ ਕੁਝ
ਸਧਾਰਨ ਬਦਲਾਅ ਤੁਹਾਡੇ ਖੂਨ ਵਿੱਚ ਗਲੂਕੋਜ਼ ਨਿਯੰਤਰਣ ਨੂੰ ਬਿਹਤਰ ਬਣਾਉਣ ਵਿੱਚ ਇੱਕ ਵੱਡਾ ਫਰਕ ਲਿਆਉਣਗੇ। ਭੋਜਨ ਦੇ ਨਮੂਨੇ ਉਦਾਹਰਣ ਖੁਰਾਕ ਯੋਜਨਾ ਸਾਰਾ ਦਿਨ ਖੂਨ ਵਿੱਚ ਗਲੂਕੋਜ਼ ਨੂੰ ਸਥਿਰ ਰੱਖਣ ਲਈ ਨਿਯਮ ਰੂਪ ਇਹ ਖਾਣਾ ਮਹੱਤਵਪੂਰਨ ਹੈ। ਹਰੇਕ ਭੋਜਨ ਵਿਚਕਾਰ 3 ਛੋਟੇ ਭੋਜਨ ਤੇ 1-2 ਸਨੈਕ ਅਜ਼ਮਾਓ। ਸਲਾਈਡ ਦੇ ਚਿੱਤਰ ਤੁਹਾਡੇ ਭੋਜਨ ਵਿੱਚ ਵੱਖੋ ਵੱਖਰੀਆਂ ਚੀਜ਼ਾਂ ਦੇ ਆਦਰਸ਼ ਮਾਤਰਾ ਦਰਸਾਉਂਦਾ ਹੈ। ਕੋਸ਼ਿਸ਼ ਕਰੋ ਅਤੇ ਟੀਚਾ ਰੱਖੋ ਕਿ ਆਪਣੀ ਪਲੇਟ ਦਾ ਅੱਧਾ ਹਿੱਸਾ ਸਲਾਦ ਜਾਂ ਸਬਜ਼ੀਆਂ ਨਾਲ ਭਰੋ। 1/4 ਚਰਬੀ ਰਹਿਤ ਪ੍ਰੋਟੀਨ ਸਰੋਤ ਅਤੇ 1/4 ਵੱਧ ਰੇਸ਼ੇ ਵਾਲੇ ਵੱਧ ਹੌਲੀ ਲੀਨ ਹੋਣ ਵਾਲੇ ਕਾਰਬੋਹਾਈਡਰੇਟ ਨਾਲ। ਤੁਸੀਂ ਇਸ ਸਲਾਈਡ ਨੂੰ ਵਧੇਰੇ ਵਿਸਤਾਰ ਨਾਲ ਪੜ੍ਹਨ ਲਈ ਵੀਡੀਓ ਨੂੰ ਰੋਕ ਸਕਦੇ ਹੋ। ਭੋਜਨ ਮੂਡ ਅਤੇ ਖੂਨ ਵਿੱਚ ਗਲੂਕੋਜ਼ ਡਾਇਰੀ ਸਮਝਦਾਰ ਖਾਣ ਦੀ ਯੋਜਨਾ ਨਾਲ ਜੁੜੇ ਰਹਿਣ ਹਮੇਸ਼ਾ ਆਸਾਨ ਨਹੀਂ ਹੁੰਦਾ। ਖਾਣਾ ਅਕਸਰ ਕੁਝ ਸਥਿਤੀਆਂ ਜਜ਼ਬਾਤਾਂ ਜਾਂ ਭਾਵਨਾ ਦੁਆਰਾ ਸ਼ੁਰੂ ਹੁੰਦਾ ਹੈ, ਨਾ ਕਿ ਸਿਰਫ ਸਰੀਰ ਭੁੱਖ ਨਾਲ। ਜਿਸ ਤਰ੍ਹਾਂ ਤੁਸੀਂ ਖਾਣ ਬਾਰੇ ਸੋਚਦੇ ਹੋ ਉਸ ਢੰਗ ਨੂੰ ਬਦਲਣ ਵਿੱਚ ਸਮਾਂ ਲੱਗ ਸਕਦਾ ਹੈ, ਪਰ ਇਹ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਨਿਯੰਤਰਣ ਵਿੱਚ ਰੱਖਣ ਵਿੱਚ ਤੁਹਾਡੀ ਮਦਦ ਕਰੇਗਾ। ਤੁਹਾਨੂੰ ਰਸਤੇ ਉੱਤੇ ਰੱਖਣ ਵਿੱਚ ਮਦਦ ਕਰਨ ਲਈ ਇੱਕ ਉਪਯੋਗੀ ਸਾਧਨ ਇੱਕ ਭੋਜਨ ਮੂਡ ਅਤੇ ਬਲੱਡ ਗਲੂਕੋਜ਼ ਡਾਇਰੀ ਹੈ। ਇਸ ਤੁਹਾਡੇ ਖਾਣ ਦੇ ਤਰੀਕਿਆਂ ਅਤੇ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰਾਂ 'ਤੇ ਅਨੁਸਾਰੀ ਪ੍ਰਭਾਵ ਦਾ ਇੱਕ ਵਧੀਆ ਦ੍ਰਿਸ਼ਟੀਗਤ ਪ੍ਰਦਰਸ਼ਨ ਹੈ। ਤੁਸੀਂ ਭਾਵਨਾਤਮਕ ਤਣਾਅ ਵਿੱਚ ਖਾਣ ਦੇ ਪੈਟਰਨ ਵੀ ਦੇਖਣ ਦੇ ਯੋਗ ਹੋ ਸਕਦੇ ਹੋ। ਹੇਠ ਲਿਖੇ ਸ਼ਾਮਲ ਕਰਨ ਦੀ ਕੋਸ਼ਿਸ਼ ਕਰੋ। ਹੇਠ ਲਿਖੇ ਨੂੰ ਸ਼ਾਮਲ ਕਰਨ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਖਾਂਦੇ ਜਾਂ ਪੀਂਦੇ ਹੋ, ਤੁਸੀਂ ਕਿੰਨਾ ਖਾਂਦੇ ਹੋ, ਜਿੱਥੇ ਤੁਸੀਂ ਸੀ, ਤੁਸੀਂ ਕਿਵੇਂ ਮਹਿਸੂਸ ਕੀਤਾ ਅਤੇ ਉਸ ਸਮੇਂ ਅਤੇ ਬਾਅਦ ਵਿੱਚ ਕੀ ਸੋਚ ਰਹੇ ਸੀ। ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਦਾ ਕੀ ਹੋਇਆ। ਤੁਹਾਡੇ ਦੁਆਰਾ ਲਿੱਤੀ ਗਈ ਕਿਸੇ ਵੀ ਸ਼ੂਗਰ ਦੀ ਦਵਾਈ ਦਾ ਸਮਾਂ। ਜਿੰਨਾ ਹੋ ਸਕੇ ਇਮਾਨਦਾਰ ਰਹੋ ਅਤੇ ਕੁਝ ਦਿਨਾਂ ਲਈ ਜੋ ਕੁਝ ਵੀ ਤੁਸੀਂ ਖਾਂਦੇ ਅਤੇ ਪੀਂਦੇ ਹੋ ਉਸ ਨੂੰ ਲਿਖੋ। ਇਸ ਤਰ੍ਹਾਂ ਇਹ ਜਿੰਨਾ ਸੰਭਵ ਹੋ ਸਕੇ ਸਹੀ ਹੋਵੇਗਾ ਅਤੇ ਤੁਹਾਨੂੰ ਉਸ ਅਨੁਸਾਰ ਆਪਣੇ ਖਾਣੇ ਨੂੰ ਸੋਧਣ ਵਿੱਚ ਯੋਗ ਬਣਾਏਗਾ। ਗਰਭ ਅਵਸਥਾ ਦੌਰਾਨ ਸ਼ਾਮਲ ਕਰਨ ਜਾਂ ਪਰਹੇਜ਼ ਕਰਨ ਵਾਲੇ ਭੋਜਨ। ਇਹ ਸਲਾਈਡ ਗਰਭ ਅਵਸਥਾ ਦੌਰਾਨ ਸ਼ਾਮਲ ਜਾਂ ਪਰਹੇਜ਼ ਕਰਨ ਵਾਲੇ ਭੋਜਨ ਦੀ ਸੂਚੀ ਦਿੰਦੀ ਹੈ। ਕਿਰਪਾ ਕਰਕੇ ਵਧੇਰੇ ਵਿਸਤਾਰ ਵਿੱਚ ਇਸ ਸਲਾਈਡ ਨੂੰ ਪੜ੍ਹਨ ਲਈ ਵੀਡੀਓ ਨੂੰ ਰੋਕੋ। ਵਧੇਰੇ ਜਾਣਕਾਰੀ ਲਈ ਕਿਰਪਾ ਕਰਕੇ NHS ਦੀ ਵੈਬਸਾਈਟ 'ਤੇ ਗਰਭ ਅਵਸਥਾ ਵਿੱਚ ਪਰਹੇਜ਼ ਕਰਨ ਵਾਲੇ ਭੋਜਨ ਦੇਖੋ। ਵਿਵਿਧ ਸਲਾਈਡ ਸ਼ਰਾਬ, ਸਰੀਰਕ ਗਤੀਵਿਧੀ, ਡਾਇਬੀਟਿਕ ਖਾਣੇ ਤੋਂ ਪਰਹੇਜ਼। ਇਸ ਸਲਾਈਡ ਦੇ ਦੌਰਾਨ ਅਸੀਂ ਕੁਝ ਵਾਧੂ ਵਿਸ਼ਿਆਂ ਦਾ ਜ਼ਿਕਰ ਕਰਾਂਗੇ ਜਿਨ੍ਹਾਂ ਬਾਰੇ ਅਜੇ ਚਰਚਾ ਨਹੀਂ ਹੋਈ ਹੈ। ਸਭ ਤੋਂ ਪਹਿਲਾਂ ਸਰੀਰਕ ਗਤੀਵਿਧੀ ਹੈ। ਕਸਰਤ ਤੁਹਾਡੀ ਸ਼ੂਗਰ ਦੇ ਪ੍ਰਬੰਧਨ ਦਾ ਹਿੱਸਾ ਹੈ। ਜਿਸ ਤਰੀਕੇ ਨਾਲ ਤੁਹਾਨੂੰ ਸਹੀ ਚੀਜ਼ਾਂ ਖਾਣ ਦੀ ਜ਼ਰੂਰਤ ਹੈ, ਤੁਸੀਂ ਵਧੇਰੇ
ਸਰਗਰਮ ਹੋ ਕੇ ਆਪਣੀ ਗਰਭ ਅਵਸਥਾ ਦੀ ਸ਼ੂਗਰ ਦੇ ਪ੍ਰਬੰਧਨ ਵਿੱਚ ਸਹਾਇਤਾ ਕਰ ਸਕਦੇ ਹੋ। ਗਤੀਵਿਧੀ ਤੁਹਾਡੀ ਗਰਭ ਅਵਸਥਾ ਦੇ ਸ਼ੂਗਰ ਦੇ ਪ੍ਰਬੰਧਨ ਵਿੱਚ ਸਹਾਇਤਾ ਕਰਦੀ ਹੈ, ਕਿਉਂਕਿ ਇਹ ਤੁਹਾਡੀਆਂ ਮਾਸਪੇਸ਼ੀਆਂ ਦੁਆਰਾ ਊਰਜਾ ਲਈ ਵਰਤੀ ਜਾਂਦੀ ਗਲੂਕੋਜ਼ ਦੀ ਮਾਤਰਾ ਨੂੰ ਵਧਾਉਂਦੀ ਹੈ। ਇਸ ਲਈ ਇਹ ਤੁਹਾਡੇ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਘਟਾਉਣ ਵਿੱਚ ਸਹਾਇਤਾ ਕਰਦੀ ਹੈ। ਆਮ ਸਲਾਹ ਇਹ ਹੈ ਕਿ ਹਫ਼ਤੇ ਵਿੱਚ 5 ਵਾਰ 30 ਮਿੰਟ ਦੇ ਮੱਧਮ ਤੀਬਰਤਾ ਦੀ ਗਤੀਵਿਧੀ ਦਾ ਟੀਚਾ ਰੱਖੋ। ਉਦਾਹਰਣ ਵਜੋਂ ਇਹ ਇੱਕ 30 ਮਿੰਟ ਦੀ ਸੈਰ ਦੇ ਰੂਪ ਵਿੱਚ ਹੋ ਸਕਦੀ ਹੈ। ਜਦੋਂ ਤੁਸੀਂ ਗਰਭਵਤੀ ਹੋ, ਗਰਭ ਅਵਸਥਾ ਦੀ ਸ਼ੂਗਰ ਦੀ ਪਰਵਾਹ ਕੀਤੇ ਬਿਨਾਂ ਸਿਗਰਟ ਸ਼ਰਾਬ ਨੂੰ ਪੂਰੀ ਤਰ੍ਹਾਂ ਛੱਡਣ ਦੀ ਸਿਫਾਰਿਸ਼ ਹੈ। ਗਰਭ ਅਵਸਥਾ ਦੌਰਾਨ ਸ਼ਰਾਬ ਪੀਣ ਨਾਲ ਤੁਹਾਡੇ ਬੱਚੇ ਨੂੰ ਲੰਮੀ ਉਮਰ ਲਈ ਨੁਕਸਾਨ ਹੋ ਸਕਦਾ ਹੈ। ਜਿੰਨਾ ਜ਼ਿਆਦਾ ਤੁਸੀਂ ਪੀਓਗੇ, ਉਨਾ ਜ਼ਿਆਦਾ ਜੋਖਮ ਤੰਬਾਕੂਨੋਸ਼ੀ ਤੁਹਾਡੇ ਅਣਜੰਮੇ ਬੱਚੇ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਅਤੇ ਉਹਨਾਂ ਲਈ ਉਹਨਾਂ ਦੀ ਜ਼ਰੂਰੀ ਆਕਸੀਜਨ ਸਪਲਾਈ ਪ੍ਰਾਪਤ ਕਰਨਾ ਮੁਸ਼ਕਲ ਬਣਾਉਂਦੀ ਹੈ। ਅੰਤ ਵਿੱਚ ਹਮੇਸ਼ਾ ਡਾਇਬੀਟਿਕ ਦੇ ਚਿੰਨ੍ਹ ਵਾਲੇ ਕਿਸੇ ਵੀ ਭੋਜਨ ਉਤਪਾਦ ਤੋਂ ਪਰਹੇਜ਼ ਕਰੋ। ਉਹਨਾਂ ਦੇ ਨਾਮ ਦੇ ਬਾਵਜੂਦ ਇਹ ਉਤਪਾਦ ਸ਼ੂਗਰ ਵਾਲੇ ਲੋਕਾਂ ਲਈ ਸਿਹਤ ਵਿਸ਼ੇਸ਼ ਲਾਭ ਨਹੀਂ ਪੇਸ਼ ਕਰਦੇ। ਹੁਣ ਲੇਬਲ 'ਤੇ ਡਾਇਬੀਟਿਕ ਫੂਡ ਸ਼ਬਦਾਂ ਦੀ ਵਰਤੋਂ ਨਾਲ ਕਾਨੂੰਨ ਦੇ ਲੇਬਲ 'ਤੇ ਡਾਇਬੀਟਿਕ ਫੂਡ ਸ਼ਬਦਾਂ ਦੀ ਵਰਤੋਂ ਕਰਨਾ ਕਾਨੂੰਨ ਦੇ ਵਿਰੁੱਧ ਹੈ। ਸਾਰ ਸਲਾਈਡ। ਅਸੀਂ ਹੁਣ ਸਿਹਤਮੰਦ ਭੋਜਨ ਅਤੇ ਗਰਭ ਅਵਸਥਾ ਦੀ ਸ਼ੂਗਰ ਬਾਰੇ ਵੀਡੀਓ 3 ਦੇ ਅੰਤ 'ਤੇ ਆ ਗਏ ਹਾਂ। ਇੱਥੇ ਅਸੀਂ ਇਸ ਵੀਡੀਓ ਵਿੱਚ ਜੋ ਕੁਝ ਸਿੱਖਿਆ ਹੈ ਉਸ ਦੇ ਇੱਕ ਛੋਟੇ ਜਿਹੇ ਸੰਖੇਪ ਦੇ ਦੁਆਰਾ ਵਿਚਾਰ ਕਰਾਂਗੇ। ਭੋਜਨ ਦੇ ਸਮੇਂ ਕਾਰਬੋਹਾਈਡਰੇਟ ਦਾ ਇੱਕ ਵੱਡਾ ਹਿੱਸਾ ਲੈਣ ਨਾਲ ਤੁਹਾਡੇ ਖੂਨ ਵਿੱਚ ਗਲੂਕੋਜ਼ ਦਾ ਪੱਧਰਾਂ ਵਿੱਚ ਵਾਧਾ ਹੋਵੇਗਾ। ਆਪਣੇ ਭੋਜਨ ਦੇ ਵਿਚਕਾਰ ਖਾਣਾ ਤੁਹਾਨੂੰ ਖੂਨ ਵਿੱਚ ਗਲੂਕੋਜ਼ ਦੇ ਤੁਹਾਡੇ ਟੀਚੇ ਦੇ ਸਤਰ ਤੋਂ ਉੱਤੇ ਲਿਜਾ ਸਕਦਾ ਹੈ। ਇੱਕ ਦੋ ਕਾਰਬੋਹਾਈਡਰੇਟ ਰਹਿਤ ਘੱਟ ਕਾਰਬੋਹਾਈਡਰੇਟ ਵਾਲੇ ਨਾਸ਼ਤੇ ਦੇ ਨਾਲ ਦਿਨ ਵਿੱਚ 3 ਭੋਜਨ ਖਾਣ ਦੀ ਕੋਸ਼ਿਸ਼ ਕਰੋ। ਤੁਹਾਨੂੰ ਰਸਤੇ 'ਤੇ ਰੱਖਣ ਵਿੱਚ ਮਦਦ ਕਰਨ ਲਈ ਇੱਕ ਉਪਯੋਗ ਸਾਧਨ ਵਿੱਚ ਭੋਜਨ ਫੂਡ ਅਤੇ ਖੂਨ ਵਿੱਚ ਗਲੂਕੋਜ਼ ਦੀ ਡਾਇਰੀ ਹੈ। ਨਿਯਮਤ ਤੌਰ 'ਤੇ ਕਸਰਤ ਕਰਨ ਦਾ ਟੀਚਾ ਰੱਖੋ। ਹਫ਼ਤੇ ਵਿੱਚ 5 ਵਾਰ 30 ਮਿੰਟ ਦੇ ਟੀਚੇ ਦੀ ਕੋਸ਼ਿਸ਼ ਕਰੋ। ਸ਼ਰਾਬ ਅਤੇ ਸਿਗਰਟ ਤੋਂ ਪੂਰੀ ਤਰ੍ਹਾਂ ਪਰਹੇਜ਼ ਕਰੋ। ਡਾਇਬੀਟਿਕ ਵਾਲੇ ਲੇਬਲ ਵਾਲੇ ਭੋਜਨ ਖਾਣ ਤੋਂ ਪਰਹੇਜ਼ ਕਰੋ। ਤੁਹਾਨੂੰ ਬਹੁਤ ਸਾਰੀ ਜਾਣਕਾਰੀ ਪ੍ਰਦਾਨ ਕੀਤੀ ਗਈ ਹੈ, ਇਸ ਲਈ ਨਿਸ਼ਚਿਤ ਕਰਨ ਲਈ ਕਿ ਤੁਹਾਡੇ ਕੁਝ ਮਿਸ ਨਾ ਕਰ ਦਿਓ। ਇਹਨਾਂ ਵੀਡੀਓ ਨੂੰ ਕੁਝ ਵਾਰ ਵੇਖਣਾ ਲਾਭਦਾਇਕ ਹੋ ਸਕਦਾ ਹੈ। ਅੰਤਮ ਸਲਾਈਡ। ਤੁਹਾਨੂੰ ਮਿੱਠੀਆਂ ਮਠਿਆਈਆਂ ਅਤੇ ਵੱਡੀ ਮਾਤਰਾ ਵਿੱਚ ਜੈਮ ਤੋਂ ਵੀ ਪਰਹੇਜ਼ ਕਰਨਾ ਚਾਹੀਦਾ ਹੈ। ਫਲਾਂ ਦਾ ਰਸ ਪ੍ਰਤੀ ਦਿਨ ਵੱਧ ਤੋਂ ਵੱਧ ਇੱਕ ਵਾਰ 150 ਮਿਲੀਲੀਟਰ ਪੋਰਸ਼ਨ ਤੱਕ ਸੀਮਿਤ ਹੋਣਾ ਚਾਹੀਦਾ ਹੈ।